ਸਸਿਕਾ ਜੀ ਅਨੁਸਾਰਿਆਂ ਮੈਂ ਤੁਹਾਡੇ ਸਾਹਮਣੇ ਗੀਤ ਪੇਸ਼ ਕਰਨ ਜਾ ਰਿਹਾ ਹੰਕਾਰ ਮੈਂ ਕਿਸੇ ਹਲ ਦੇ ਕੇ ਨਹੀਂ ਸੜਦਾ ਮਾੜੇ ਕੰਮ ਨਹੀਂ ਕਰਦਾ ਮੈਂ ਕਿਸੇ ਹਲ ਦੇ ਕੇ ਨਹੀਂ ਸੜਦਾ ਮਾੜੇ ਕੰਮ ਨਹੀਂ ਕਰਦਾ ਜੂ ਦੇਣਾ ਉਸ ਮਾਲਕ ਨੇ ਦੂ ਦੇਣਾ ਉਸ ਮਾਲਕ ਨੇ ਉਦਾਸੁਕਰ ਗੁਜਾਰਾ ਹੰਕਾਰ ਕਦੇ ਨਹੀਂ ਕਰਨਾ ਹੰਕਾਰ ਬੰਦੇ ਨੂੰ ਲੈ ਵੰਦਾ ਏ ਹੰਕਾਰ ਕਦੇ ਨਹੀਂ ਕਰਨਾ ਹੰਕਾਰ ਬੰਦੇ ਨੂੰ ਲੈ ਵੰਦਾ ਏ ਜੇ ਰੱਬ ਨੇ ਦਾਟ ਤੈਨੂੰ ਦਿੱਤੀ ਕੁਝ ਸੋਚ ਸਮਝ ਕੇ ਦਿੱਤੀ ਜੇ ਰੱਬ ਨੇ ਦਾਤ ਤੈਨੂੰ ਦਿੱਤੀ ਸੋਚ ਸਮਝ ਕੇ ਦਿੱਤੀ ਇਹਨੂੰ ਮੜਾ ਕਮੀਨਾ ਇਹਨੂੰ ਮੜਾ ਕਮੀਨਾ ਇਹ ਤਰੱਬ ਦੀ ਇਹ ਦੇਣ ਹੰਕਾਰ ਕਦੇ ਨਹੀਂ ਕਰਨਾ ਹੰਕਾਰ ਬੰਦੇ ਨੂੰ ਲੈ ਵੰਦਾ ਏ ਹੰਕਾਰ ਕਦੇ ਨਹੀਂ ਕਰਨਾ ਹੰਕਾਰ ਬੰਦੇ ਨੂੰ ਲੈ ਵੰਦਾ ਏ ਤੂੰ ਜਿੱਥੇ ਰੱਖਿਆ ਮੈਨੂੰ ਮੈਂ ਸ਼ੁਕਰ ਗੁਜ਼ਾਰਾ ਤੇਰਾ ਲੱਖ ਵਾਰੀ ਤੂੰ ਜਿੱਥੇ ਰੱਖਿਆ ਮੈਨੂੰ ਮੈਂ ਸ਼ੁਕਰ ਗੁਜ਼ਾਰਾ ਤੇਰਾ ਲੱਖ ਵਾਰੀ ਦੁੱਖ ਚ ਵੀ ਖੜਦਾ ਸੁੱਖ ਚ ਵੀ ਖੜਦਾ ਮੈਂ ਤੇਰੀ ਕੀਤੀ ਨਹੀਂ ਪੁੱਲ ਸਕਦਾ ਮੈਂ ਤੇਰੀ ਕੀਤੀ ਨਹੀਂ ਪੁੱਲ ਸਕਦਾ ਤੂੰ ਬੜਾ ਕੁਝ ਦਿਤਾਏ ਮੈਨੂੰ ਹੰਕਾਰ ਕਦੇ ਨਹੀਂ ਕਰਨਾ ਹੰਕਾਰ ਬੰਦੇ ਨੂੰ ਲੈ ਵੰਦਾ ਏ ਹੰਕਾਰ ਕਦੇ ਨਹੀਂ ਕਰਨਾ ਹੰਕਾਰ ਬੰਦੇ ਨੂੰ ਲੈ ਵੰਦਾ ਏ ਮੈਂ ਕਿਤਾਬਾਂ ਵਿੱਚ ਪੜਦਾ ਕਿਸੇ ਦਾ ਪੈਸਾ ਨਹੀਂ ਰੱਖੀਦਾ ਮੈਂ ਕਿਤਾਬਾਂ ਵਿੱਚ ਪੜਦਾ ਕਿਸੇ ਦਾ ਪੈਸਾ ਨਹੀਂ ਰੱਖੀਦਾ ਜਦ ਦੁੱਗਣਾ ਲੱਗਦਾ ਉੱਤੇ ਪਤਾ ਫੇਰ ਤੁਹਾਨੂੰ ਲੱਗਦਾ ਜਦ ਦੁੱਗਣਾ ਲੱਗਦਾ ਉੱਤੇ ਪਤਾ ਫੇਰ ਤੁਹਾਨੂੰ ਲੱਗਦਾ ਕਿਹਦੀ ਵਦਵਾ ਲੱਗ ਜਾਣੀ ਕਿਹਦੀ ਹਾਲ ਲੱਗ ਜਾਣੀ ਕਿਹਦੀ ਵਦਵਾ ਲੱਗ ਜਾਣੀ ਕਿਹਦੀ ਹਾਲ ਲੱਗ ਜਾਣੀ ਹੰਕਾਰ ਕਦੇ ਨਹੀਂ ਕਰਨਾ ਹੰਕਾਰ ਬੰਦੇ ਨੂੰ ਲੈ ਵਿੰਦਾ ਏ ਹੰਕਾਰ ਕਦੇ ਨਹੀਂ ਕਰਨਾ ਹੰਕਾਰ ਬੰਦੇ ਨੂੰ ਲੈ ਵਿੰਦਾ ਏ ਹੰਕਾਰ ਕਦੇ ਨਹੀਂ ਕਰਨਾ ਹੰਕਾਰ ਬੰਦੇ ਨੂੰ ਲੈ ਵਿੰਦਾ ਏ ਹੰਕਾਰ ਕਦੇ ਨਹੀਂ ਕਰਨਾ ਹੰਕਾਰ ਬੰਦੇ ਨੂੰ ਲੈ ਵਿੰਦਾ ਏ ਮਾਤਾ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਜਿੱਥੇ ਰੱਖਿਆ ਮੈਨੂੰ ਮਾਲਕ ਨੇ ਸਹੀ ਆ ਮੈਂ ਖੁਸ਼ ਆ ਸਹੀ ਆ ਜਿੱਥੇ ਰੱਖਿਆ ਕੋਈ ਹੰਕਾਰ ਨਹੀਂ ਤੇ ਕੋਈ ਨੱਕ ਬੁੱਲ ਬਟਨ ਵਾਲੀ ਗੱਲ ਨਹੀਂ ਆ ਕੋਈ ਹੰਕਾਰ ਨਹੀਂ ਕੋਈ ਨੱਕ ਬੁੱਲ ਬਟਨ ਵਾਲੀ ਗੱਲ ਨਹੀਂ ਆ ਜਿੱਥੇ ਰੱਖਿਆ ਮਾਲਕ ਨੇ ਸਹੀ ਰੱਖਿਆ ਉਤੋਂ ਡਰ ਕੇ ਰਹਿਣਾ ਹਮੇਸ਼ਾ ਤੇ ਉਹਦਾ ਸ਼ੁਕਰਾਨਾ ਕਰਨਾ ਉਹਨੂੰ ਸਵੇਰੇ ਸ਼ਾਮੀ ਉਹਦੀ ਪੂਜਾ ਕਰਨੀ ਇਹੀ ਕਹਣਾ ਮਾਲਕਾ ਜਿੱਥੇ ਰੱਖਿਆ ਸਹੀ ਆ ਕੋਈ ਹੰਕਾਰ ਨਹੀਂ ਤੇ ਕੋਈ ਨੱਕ ਚੁੱਕ ਕੇ ਦੀ ਗੱਲ ਨਹੀਂ ਕਰਨੀ ਨੱਕ ਚੁੱਕ ਕੇ ਕਿਸ ਦੀ ਗੱਲ ਨਹੀਂ ਕਰਨੀ ਚੰਗਾ ਲੱਗਦਾ ਪਹਿਲੋ ਕੀ ਕਹਿੰਦੇ ਕੋਠੀ ਕੀ ਦੇਤੀ ਇਹਨੂੰ ਕੋਠੀ ਕੀ ਦੇਤੀ ਇਹ ਚਹੰਕਾਰ ਆ ਗਿਆ ਉਹ ਕੰਮ ਨਹੀਂ ਕਰਨਾ ਸਾਰਿਆਂ ਨੂੰ ਪਿਆਰ ਕਰਨਾ ਤੇ ਸਾਰਿਆਂ ਨੂੰ ਇਹੀ ਗੱਲ ਕਹਿਣੀ ਹੰਕਾਰਿਆ ਸੋ ਮਾਰਿਆ ਇਹ ਸਾਨੂੰ ਗੁਰੂਆਂ ਨੇ ਗੱਲ ਕਹੀ ਸੀ ਹੰਕਾਰਿਆ ਸੋ ਮਾਰਿਆ ਸਾਨੂੰ ਗੁਰੂਆਂ ਨੇ ਗੱਲ ਕਹੀ ਸੀਗੀ ਹੰਕਾਰ ਨਹੀਂ ਕਰਨਾ ਜੇ ਤੈਨੂੰ ਰੱਬ ਦਿੰਦਾ ਹੈ ਨਾ ਜੇ ਤੂੰ ਹੰਕਾਰ ਕਰੇਗਾ ਨਾ ਉੱਤੇ ਤੋਂ ਲੈ ਵੀ ਲੇਗਾ ਉੱਤੇ ਤੋਂ ਲੈ ਵੀ ਲੇਗਾ ਇਹੀ ਗੱਲ ਕਹੇਗਾ ਤੈਨੂੰ ਮੈਂ ਦਿੱਤਾ ਸੀ ਤੈਨੂੰ ਸਾਹਮਣਾ ਨਹੀਂ ਆਇਆ ਤੈਨੂੰ ਮੈਂ ਦਿੱਤਾ ਸੀ ਤੈਨੂੰ ਸਾਂਭਣਾ ਨਹੀਂ ਆਇਆ ਇੱਥੇ ਮੇਰਾ ਕੋਈ ਕਸੂਰ ਨਹੀਂ ਤੂੰ ਆਪਣੇ ਪੈਰ ਤੇ ਆਪ ਘਵਾੜਾ ਮਾਰਿਆ ਤੂੰ ਆਪਣੇ ਪੈਰ ਤੇ ਆਪ ਘਵਾੜਾ ਮਾਰਿਆ ਇਹ ਮੈਂ ਗੱਲ ਤੁਹਾਨੂੰ ਤਾਂ ਕਹਿ ਰਿਹਾ ਕਿ ਜ਼ਿੰਦਗੀ ਦੋ ਦਿਨ ਦੀ ਆ ਹੱਸ ਕੇ ਬਤਾ ਲਓ ਜਾਂ ਰੋ ਕੇ ਬਤਾਓ ਜ਼ਰੂਰ ਪਰ ਮਰਨਾ ਨਹੀਂ ਕਿਉਂਕਿ ਜੇ ਅਸੀਂ ਇਹ ਕੰਮ ਕਰਦੇ ਨਾ ਫਿਰ ਲੋਕੀ ਕਹਿੰਦੇ ਇਹਨੂੰ ਜੋ ਮਰਜੀ ਗੱਲ ਇਹਦੇ ਪੱਲੇ ਕੀ ਆ ਪਰ ਨਹੀਂ ਜਿਹਦੇ ਪੱਲੇ ਹੋਵੇ ਨਾ ਉਹ ਦੱਸਦਾ ਨਹੀਂ ਹੁੰਦਾ ਤੇ ਜਿਹਦੇ ਨਾ ਹੋਵੇ ਨਾ ਮਾੜੇ ਆਲ ਦੇ ਕੇ ਕਦੀ ਹੱਸਦਾ ਨਹੀਂ ਹੁੰਦਾ ਇਹ ਗੱਲ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਜ਼ਿੰਦਗੀ ਤਾਂ ਬਹੁਤ ਲੰਬੀ ਆ ਪਰ ਅਸੀਂ ਮਾੜਾ ਕਰਨ ਲੱਗੇ ਮਾੜਾ ਕਹਿਣ ਲੱਗੇ ਟਾਈਮ ਨਹੀਂ ਲੁੰਦੇ ਜੋ ਮੂੰਹ ਚ ਆਇਆ ਬੋਲ ਦਿੰਨੇ ਆ ਪਰ ਨਹੀਂ ਬੋਲਣਾ ਨਹੀਂ ਚਾਹੀਦਾ ਕਿਉਂਕਿ ਜੇ ਅਸੀਂ ਕਿਸੇ ਨੂੰ ਤੱਕਾ ਮਾਰਾਂਗੇ ਨਾ ਕੱਲ ਨੂੰ ਸਾਡੇ ਨਾਲ ਵੀ ਇਹ ਕੁਝ ਹੋਏਗਾ ਜੋ ਉਹਨਾਂ ਕੀਤਾ ਸੀ ਤੇ ਰੱਬ ਸਾਨੂੰ ਵੀ ਕਹੇਗਾ ਅੰਤ ਮਾੜੇ ਦਾ ਮਾੜਾ ਅੰਤ ਮਾੜੇ ਦਾ ਮਾੜਾ ਤੂੰ ਉਹਨਾਂ ਕੀਤਾ ਮਾੜਾ ਜੇ ਤੈਨਾਂ ਹੋਇਆ ਮਾੜਾ ਅੰਤਮ ਮਾੜੇ ਦਾ ਮਾੜਾ ਤੂੰ ਉਹਨਾਂ ਕੀਤਾ ਸੀ ਮਾੜਾ ਅੱਜ ਤੇਰੇ ਨਾਲ ਹੋਇਆ ਮਾੜਾ ਤੂੰ ਜੇ ਚੰਗਾ ਕਰਦਾ ਨਾ ਜੇ ਤੂੰ ਚੰਗਾ ਕਰਦਾ ਨਾ ਤੇਨੂੰ ਆਹ ਦਿਨ ਦੇਖਣੇ ਨਾ ਪੈਂਦੇ ਇੱਥੇ ਕਿਸੇ ਦਾ ਕੋਈ ਕਸੂਰ ਨਹੀਂ ਤੂੰ ਆਪਣੇ ਪੈਰ ਤੇ ਆਪ ਘਵਾੜਾ ਮਾਰਿਆ ਜੇ ਮੇਰੇ ਤੋਂ ਗਲਤੀ ਹੋਈ ਤੇ ਮੈਨੂੰ ਮਾਫ ਕਰਿਓ ਮੈਂ ਗੀਤ ਬਹੁਤ ਵਧੀਆ ਗਾਇਆ ਤੇ ਤੁਸੀਂ ਮੈਨੂੰ ਸਪੋਰਟ ਕਰਿਓ ਬਸ ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ